सत श्री अकाल जी, मैं अनामिका, पंजाब न्यूज वेख रहे हो। तुसी बुलेटिन की शुरुआत करन तो पहला नजर मारदे हां हेडलाइंस ते। गृह मंत्री अमित शाह की फेरी नूं लैके पंजाब पुलिस हुई अलर्ट। 18 जून नूं गृह मंत्री अमित शाह गुरदासपुर दे विच विशाल रैली नूं करनगे संबोधन। पुलिस वल्लों कीते गए पुख्ता प्रबंध। मुख्यमंत्री भगवंत मान ने मुड़ नौजवानों नूं वंडे नियुक्ति पत्र। सुखबीर सिंह बादल वल्लों पागल कहण दे बयान ते मुड़ दित्ता मोड़वा जवाब। नाल ही कहा, मैनूं दूजे सूबे अते विदेशां विचों पड़े होए सुखबीर दी हालत ते आउंदा है तरस। जत्थेदार की नियुक्ति से श्री दमदमा साहिब के सबका जत्थेदार केवल सिंह ने चुके सवाल। कहा, जत्थेदार कौम का बनता एक धिर का नहीं, सेकी जा रही राजसी रोटियां। लुधियाना डकैती मामले के डाकू हसीना मनदीप कौर पति सने गिरफ्तार। कैश लैके नेपाल भजन की फिराक के सन। जांच दौरान दोवों को 1 लाख रुपए हुए बरामद। हूं तक कुल 5,96,00,000 की हुई रिकवरी। पंजाब न्यूज़ की शुरुआत करांगे गृह मंत्री अमित शाह की पंजाब फेरी तो। 18 जून नूं गृह मंत्री अमित शाह गुरदासपुर विच विशाल रैली नूं संबोधन करनगे, जिस दी फेरी तो पहला ही पंजाब पुलिस अलर्ट दिखाई दित्ती अते शहर दे विच फ्लैग मार्च भी कढ़िया गया। केंद्रीय गृह मंत्री अमित शाह की 18 जून नूं गुरदासपुर विखे आमद नूं लै के जिला गुरदासपुर की पुलिस पूरी तरह अलर्ट हो गई है। पुलिस वल्लों रैली वाली थां ते पूरे पुख्ता प्रबंध दे जायजे ले जा रहे ने अते जिले के कई शहरां ते कस्बियां दे विच फ्लैग मार्च भी कढ़े जा रहे ने ते वाहनां दी चैकिंग भी की जा रही है। पुलिस वल्लों आम जनता नूं भी अपील की जा रही है कि जेकर कोई भी शक्की व्यक्ति दिखाई दिंदा है जां फिर शक्की लावारिस वस्तु मिलती है तां उसकी सूचना तुरंत पुलिस नूं दित्ती जावे। रैली वाली थां ते भारी पुलिस बल तैनात किया जा रहा है। इस दौरान गलबात करदिया SSP गुरदासपुर दायमा हरीश कुमार ने जानकारी देंदिया की कुछ कहा, आओ सुनदे हां। तो VVIP रैली होनी है दाना मंडी में, उसके लिए हमने जो सुरक्षा प्रबंध है बहुत ज़्यादा कड़े करे हुए हैं। इसमें हमें बाहर से भी फोर्स मिली है और बाहर से ऑफिसर्स भी जो हैं वो हमें मिले, तो उनको हमने ड्यूटी पर डिप्लॉय किया है और हम इंश्योर करेंगे कि ये एक हैसल फ्री, इवेंट फ्री जो है पूरी रैली। कितनी फोर्स तुम्हारे कितनी फोर्स? अप्रॉक्सीमेटली 1700 बंदे हम लगा रहे हैं ड्यूटी पर। बाहर के जिले तो भी फोर्स मंगाई गई है जी अपने पंजाब में? रेंज दफ्तर से भी सानू फोर्स मिली है ते हेडक्वार्टर तो भी सानू फोर्स मिली है और बाकी ऑफिसर्स भी मिले हैं बाहर तो, उन्होंने असं डिप्लॉय कर रहे हैं सुरक्षा ड्यूटी से। उन्होंने नाल साडे ऑफिसर्स दे टाइप भी हैगे ते जिथे जिथे उन्होंने मांग पत्र देने हैं ते जिथे उन्होंने डिमांड्स दसनी है असी वो जो है एक म्यूचुअल कोऑर्डिनेटेड ढंग नाल करा रहे हैं। ਸਰ ਅਲੀ ਦਾ ਟਾਈਮਿੰਗ ਕੀ ਰਹੇ, ਕਿੰਨੇ ਤੋਂ ਕਿੰਨੇ ਤੱਕ ਰਹੇਗਾ ਸਾਰਾ? ਉਹ ਦੇਖੋ ਸਿਕਿਓਰ VIP ਸਿਕਿਉਰਿਟੀ ਪ੍ਰੋਗਰਾਮ ਹੁੰਦਾ ਉਹ ਦੱਸਿਆ ਨਹੀਂ ਜਾ ਸਕਦਾ। ਸਰ ਪੰਜਾਬ ਦੇ ਕੁਝ ਜ਼ਿਲ੍ਹਿਆਂ ਵਿੱਚ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਹਿਰਾਸਤ 'ਚ ਲਿਆ ਗਿਆ ਵਾ ਅਤੇ ਕੋਈ ਇੱਥੇ ਵੀ ਇਸ ਤਰ੍ਹਾਂ ਹੈਗਾ ਜੀ? ਨਹੀਂ, ਇੱਥੇ ਫਿਲਹਾਲ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਜਿੰਨੇ ਵੀ ਜਥੇਬੰਦੀ ਹੈਗੇ ਆ ਜੋ ਵੀ ਲੀਡਰਸ ਹੈ ਉਹਨਾਂ ਦੇ ਨਾਲ ਗੱਲ ਹੋ ਗਈ ਹੈ ਜੀ। ਉਹ ਸਾਰੇ ਕਿ ਸਾਰੇ ਮੈਂ ਪਹਿਲਾਂ ਹੀ ਦੱਸਤਾ ਕਿ ਜਿੱਥੇ ਉਹਨਾਂ ਨੂੰ ਮੰਗ ਪੱਤਰ ਦੇਣਾ ਹੈ ਉਹ ਦੇ ਰਹੇ ਹਾਂ ਅਤੇ ਇਹ ਸਮੂਥ ਚੱਲ ਰਿਹਾ ਸੀ। 100 ਕਰੋੜ ਦੇ ਪ੍ਰਬੰਧ ਪੂਰੇ ਮੁਕੰਮਲ ਨੇ ਜੀ ਕਹਿ ਸਕਦੇ? ਹਾਂਜੀ, ਨਾਕੇਬੰਦੀ ਪ੍ਰੋਪਰ ਕੀਤੀ ਗਈ ਹੈ, ਜ਼ਿਲ੍ਹੇ ਦੇ ਸਾਰੇ ਐਂਟਰੀ ਐਗਜ਼ਿਟ ਰੂਟ 'ਤੇ ਨਾਕੇ ਲਗਾਏ ਗਏ ਹੈ ਅਤੇ ਜਿਹੜੇ ਰੂਟਸ ਹੈਗੇ VIP ਰੂਟਸ ਹੈ ਉੱਥੇ ਵੀ ਨਾਕੇ ਪ੍ਰੋਪਰ ਹੈ। ਪੈਟਰੋਲਿੰਗ ਪਾਰਟੀਜ਼ ਲਗਾਈ ਗਈ ਹੈ, ਸਾਰੇ ਆਫਿਸਰਸ ਨੂੰ ਐਕਸਟੈਂਡਡ ਰੂਟ ਦਿੱਤੇ ਗਏ ਹਨ। ਜ਼ਿਲ੍ਹੇ ਤੋਂ ਬਾਹਰ ਦੇ ਵੀ ਜਿੰਨਾ ਐਂਟਰੀ ਪੁਆਇੰਟਸ ਹੈ ਉਹ ਸਾਰੇ ਸੀਲ ਕੀਤੇ ਗਏ। दस दिए कि सीनियर अधिकारियों वालों झूठियां अफवाहां फैलाउण वालियां ते सख्त कानूनी कार्रवाई करने के निर्देश भी दिए गए ने। उन्होंने आम जनता नूं भी पुलिस का सहयोग देने की अपील की है। यह भी दसना जरूरी है कि 18 जून नूं गृहमंत्री अमित शाह गुरदासपुर पहुंचणगे अते विशाल रैली नूं संबोधन करनगे। इस तों पहलां JP नड्डा वल्लों होशियारपुर दे विच रैली नूं संबोधन किया गया सी। कहा जा सकता है कि भारतीय जनता पार्टी पंजाब दे विच अपने आप नूं मजबूत करन दे विच लगी हुई है। गुरदासपुर तों बिशंबर बिट्टू दी रिपोर्ट। आम आदमी पार्टी की सरकार वालों पंजाब विच विड्डे गए मिशन रुजगार तहत अज वख-वख विभागों के नवनियुक्त 419 मुलाजमान नूं नियुक्ति पत्र दिते गए ने। इस दौरान मुख्यमंत्री भगवंत मान ने संबोधन करदिया की कुछ कहा, उस सुनदे हां। सूबा सरकार ने मिशन रोजगार के तहत अज पंजाब के मुख्यमंत्री भगवंत सिंह मान ने स्थानक सरकारां जल सप्लाई ते सैनिटेशन विभाग के नवनियुक्त कर्मचारियों नूं नियुक्ति पत्र दिते। ए प्रोग्राम म्यूनसिपल भवन चंडीगढ़ विखे करवाया गया। CM मान ने वख-वख विभागों दे विच नवनियुक्त 419 मुलाजमान नूं नियुक्ति पत्र दिते।
ਸਥਾਨਕ ਸਰਕਾਰਾਂ ਵਿਭਾਗ ਦੇ ਵਿੱਚ 401 ਨਿਯੁਕਤੀ ਪੱਤਰ ਵੰਡੇ ਜਦਕਿ ਜਲ ਸਪਲਾਈ ਸੈਨੀਟੇਸ਼ਨ ਵਿਭਾਗ ਦੇ 18 ਨਵ ਨਿਯੁਕਤ ਮੁਲਾਜ਼ਮਾਂ ਨੂੰ ਨਿਯੁਕਤੀ ਪੱਤਰ ਸੌਂਪੇ ਗਏ। ਇਸ ਦੌਰਾਨ ਸੰਬੋਧਨ ਕਰਦਿਆਂ ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਵੱਲੋਂ ਪੂਰੇ ਕੀਤੇ ਵਾਅਦਿਆਂ ਨੂੰ ਯਾਦ ਕਰਵਾਉਂਦੇ ਨਜ਼ਰ ਆਏ, ਉੱਥੇ ਹੀ ਮੁੱਖ ਮੰਤਰੀ ਮਾਨ ਵਿਰੋਧੀਆਂ ਤੇ ਵਰਤੇ ਵੀ ਨਜ਼ਰ ਆਏ। ਮੈਂ ਇੱਕ ਫੰਕਸ਼ਨ ਤੇ ਇਦਾਂ ਹੀ ਉਹ ਟੈਗੋਰ ਥੀਏਟਰ ਸੀ ਫੰਕਸ਼ਨ, ਬਿਜਲੀ ਬੋਰਡ ਦੇ ਵਿੱਚ 1200-1300 ਅਸਿਸਟੈਂਟ ਲਾਈਨਮੈਨ ਰੱਖਣੇ ਸੀ, ਕੁਛ ਜਿਹੜੇ ਸੀ SDO ਰੱਖਣੇ ਸੀ। ਤਾਂ ਇੱਕ ਨਿਯੁਕਤੀ ਪੱਤਰ ਜਿਵੇਂ ਅੱਜ ਵੀ ਦੇਵਾਂਗੇ, ਨਿਯੁਕਤੀ ਪੱਤਰ ਦੇਣ ਵਾਸਤੇ ਮੇਰੇ ਕੋਲ ਆਇਆ ਅਤੇ ਮੈਨੂੰ ਕਹਿੰਦਾ ਜੀ ਬਹੁਤ ਬਹੁਤ ਮਿਹਰਬਾਨੀ, ਮੁੰਡਾ ਕਹਿੰਦਾ ਮੇਰੀ ਇਸੇ ਸਾਲ 'ਚ ਤੀਜੀ ਨੌਕਰੀ ਹੈ ਸਰਕਾਰੀ, ਤਿੰਨੇ ਵਾਰੀ ਕਹਿੰਦਾ ਤੁਹਾਡੇ ਤੋਂ ਲੈ ਲਿਆ ਕਹਿੰਦਾ ਮੈਂ ਇਹ ਨਿਯੁਕਤੀ ਪੱਤਰ। ਮੈਂ ਕਿਹਾ ਯਾਰ ਕਿਤੇ ਕੋਈ ਸਿਫਾਰਿਸ਼ ਪੁਰਸ਼ ਨਾ ਇਹਦੀ ਹੋਵੇ, ਤਿੰਨ ਵਾਰੀ ਨੌਕਰੀ ਇੱਕੋ ਸਾਲ 'ਚ ਕਿਵੇਂ? ਮੈਂ ਅਫਸਰਾਂ ਨੂੰ ਪੁੱਛਿਆ, ਉਹ ਕਹਿੰਦੇ ਬਿਲਕੁਲ ਸਹੀ ਕਹਿੰਦਾ ਜੀ, ਪਹਿਲਾਂ ਇਹ ਕਲਰਕ ਵਾਸਤੇ ਭਰਤੀ ਪਿਆ ਸੀਗਾ, ਉਦੋਂ ਵੀ ਤੁਸੀਂ ਨੌਕਰੀ ਦਿੱਤੀ ਸੀ, ਫਿਰ ਇਹਨੇ ਪੜ੍ਹ ਕੇ ਜੀ ਹੈੱਡ ਕਲਰਕ ਦਾ ਜਿਹੜਾ ਇਗਜ਼ਾਮ ਦਿੱਤਾ ਉਹਦੇ 'ਚ ਵੀ ਮੈਰਿਟ 'ਚ ਆ ਗਿਆ ਜੀ, ਫਿਰ ਇਹਨੇ ਉਹ ਛੱਡਤੀ ਕਲਰਕ ਵਾਲੀ ਹੈੱਡ ਕਲਰਕ 'ਤੇ ਆ ਗਿਆ ਜੀ, ਫਿਰ ਇਹਨੇ SDO ਵਾਲਾ ਦਿੱਤਾ ਜੀ, ਅੱਜ SDO ਵਾਲਾ ਵੀ ਪਾਸ ਕਰ ਗਿਆ ਜੀ, ਅਤੇ ਅੱਜ ਇਹ SDO ਬਣ ਗਿਆ। ਇੱਕ ਸਾਲ 'ਚ ਤੀਜੀ ਨੌਕਰੀ, ਕਿੱਥੇ 70 ਸਾਲ ਸਾਨੂੰ ਇੱਕ ਚਾਂਸ ਵੀ ਨਹੀਂ ਮਿਲਦਾ ਸੀ, ਹੁਣ ਇੱਕ ਸਾਲ ਸਾਨੂੰ 3-3 ਚਾਂਸ ਮਿਲ ਰਹੇ ਨੇ, ਇਹ ਤੁਹਾਡੀ ਮਿਹਨਤ ਆ। ਹੌਲੀ ਹੌਲੀ ਸਹੀ ਅੰਕੜੇ, ਛੋਟੇ ਛੋਟੇ ਸਹੀ, ਅਸੀਂ ਸਰਕਾਰੀ ਨੌਕਰੀਆਂ ਦੇ ਨਿਯੁਕਤੀ ਪੱਤਰ ਦਿੰਦੇ ਰਹੀਏ ਤਾਂ ਕਿ ਬੂੰਦ ਬੂੰਦ ਨਾਲ, ਸਿਆਣੇ ਕਹਿੰਦੇ ਆ ਸਮੁੰਦਰ ਭਰਦਾ। ਅੱਜ 419 ਚੁੱਲ੍ਹੇ, ਉਹਨਾਂ ਦੀ ਅੱਗ ਜਿਹੜੀ ਹੈ ਉਹ ਵਿਕਾਸ ਵੱਲ ਵਧੂਗੀ, ਉਸ ਘਰ ਦੀ ਕਬੀਲਦਾਰੀ ਲੀਹ 'ਤੇ ਆਊਗੀ। ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ ਕਿ ਨੌਕਰੀ ਮਿਲਣ ਵਾਲਾ ਦਿਨ ਬਹੁਤ ਵੱਡਾ ਹੁੰਦਾ, ਸੋ ਤੁਹਾਡੀ ਮਿਹਨਤ, ਤੁਸੀਂ ਸਵੇਰੇ ਉੱਠ ਕੇ ਪੜ੍ਹਾਈਆਂ ਕੀਤੀਆਂ, ਮਿਹਨਤ ਕੀਤੀ, ਘਰ ਦੀਆਂ ਜ਼ਿੰਮੇਵਾਰੀਆਂ ਵੀ ਨਿਭਾਈਆਂ, ਨਾਲ ਨਾਲ ਕੰਪੀਟੀਸ਼ਨ ਬਹੁਤ ਹਾਰਡ ਅੱਜ ਕੱਲ੍ਹ ਹਰ ਫੀਲਡ ਦੇ ਵਿੱਚ, ਤੁਸੀਂ ਉਸ ਕੰਪੀਟੀਸ਼ਨ 'ਚੋਂ ਪਾਰ ਕੀਤਾ, ਕੰਪੀਟੀਸ਼ਨ 'ਚੋਂ ਪਾਸ ਕੀਤਾ ਅਤੇ ਅੱਜ ਤੁਸੀਂ ਇੱਥੇ ਬੈਠੇ ਹੋ। ਮੈਂ ਸਾਰਿਆਂ ਨੂੰ ਬਹੁਤ ਬਹੁਤ ਦਿਲੋਂ ਵਧਾਈਆਂ ਦੇਣਾ ਚਾਹੁੰਦਾ, ਤਹਿ ਦਿਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਮੁਬਾਰਕਾਂ। ਸੁਖਬੀਰ ਪਾਲ ਜੀ, ਮੈਂ ਪਾਗਲ ਹਾਂ ਕਿਉਂਕਿ ਮੈਂ ਕਿਸੇ ਬੱਸਾਂ ਦੇ ਮਾਫੀਏ 'ਚ ਹਿੱਸਾ ਨਹੀਂ ਪਾਇਆ, ਮੈਂ ਪਾਗਲ ਹਾਂ ਜਿਹਨੇ ਕਿਸੇ ਰੇਤ ਮਾਫੀਏ 'ਚ ਹਿੱਸਾ ਨਹੀਂ ਪਾਇਆ, ਮੈਂ ਪਾਗਲ ਹਾਂ ਜਿਹਨੇ ਕਿਸੇ ਢਾਬਿਆਂ 'ਚ ਜਾਂ ਸਮੋਸਿਆਂ ਦੀ ਰੇਹੜੀ 'ਚ ਹਿੱਸਾ ਨਹੀਂ ਪਾਇਆ, ਮੈਂ ਪਾਗਲ ਹਾਂ ਜਿਹਨੇ ਕਿਸੇ ਇੰਡਸਟਰੀਲਿਸਟ ਤੋਂ 1 ਰੁਪਈਆ ਵੀ ਲੈ ਕੇ ਕਿਸੇ ਇੰਡਸਟਰੀ 'ਚ ਹਿੱਸਾ ਨਹੀਂ ਪਾਇਆ, ਮੈਂ ਪਾਗਲ ਹਾਂ ਜਿਹਨੇ ਚਿੱਟੇ ਦੇ ਸਮਗਲਰਾਂ ਨਾਲ ਗੱਲ ਕਰਕੇ ਪੰਜਾਬ ਦੀ ਜਵਾਨੀ ਨੂੰ ਕਦੇ ਮਰਨ ਲਈ ਮਜਬੂਰ ਨਹੀਂ ਕੀਤਾ, ਮੈਂ ਪਾਗਲ ਹਾਂ ਜਿਹਨੇ ਚਿੱਟੇ ਨਾਲ ਲੋਕਾਂ ਦੇ ਘਰਾਂ 'ਚ ਚਿੱਟੇ ਰੰਗ ਦੀਆਂ ਚੁੰਨੀਆਂ ਨਹੀਂ ਆਉਣ ਦਿੱਤੀਆਂ, ਚਿੱਟੇ ਰੰਗ ਦੇ ਸੱਥਰ ਨਹੀਂ ਵਿਛਾਉਣ ਦਿੱਤੇ। ਜੀ ਹਾਂ, ਮੈਂ ਪਾਗਲ ਹਾਂ, ਪਰ ਹਾਂ ਮੈਂ ਇੰਨਾ ਪਾਗਲ ਹਾਂ ਕਿ ਮੈਨੂੰ ਪਾਗਲਪਣ ਹੈ ਲੋਕਾਂ ਨੂੰ ਸਰਕਾਰੀ ਨੌਕਰੀ ਦੇਣ ਦਾ, ਮੈਨੂੰ ਪਾਗਲਪਣ ਹੈ ਸਰਕਾਰੀ ਸਕੂਲਾਂ ਨੂੰ ਠੀਕ ਕਰਨ ਦਾ, ਮੈਨੂੰ ਪਾਗਲਪਣ ਹੈ ਆਮ ਆਦਮੀ ਕਲੀਨਿਕ ਬਣਾਉਣ ਦਾ, ਮੈਨੂੰ ਪਾਗਲਪਣ ਹੈ ਬਿਜਲੀ ਲੋਕਾਂ ਨੂੰ ਫਰੀ ਕਰਨ ਦਾ। ਅਸੀਂ ਤਾਂ ਪਾਗਲ ਹਾਂ, ਠੀਕ ਹੈ, ਜਾਂ ਤਾਂ ਦੀਵਾਨਾ ਹੱਸੇ ਜਾਂ ਜਿਸੇ ਤੂੰ ਤੌਫੀਕ ਦੇ, ਵਰਨਾ ਇਸ ਦੁਨੀਆਂ ਮੈਂ ਆਕਰ ਮੁਸਕਰਾਤਾ ਹੈ ਕੌਣ। ਦੱਸ ਦਈਏ ਕਿ ਪੰਜਾਬ ਸਰਕਾਰ ਮੁਤਾਬਕ ਉਹਨਾਂ ਦੇ ਵੱਲੋਂ ਪਿਛਲੀ ਤਿਮਾਹੀ ਦੇ ਵਿੱਚ 29,000 ਤੋਂ ਵੱਧ ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਹਿਣਾ ਹੈ ਕਿ ਜੇਕਰ ਸੂਬੇ ਦੇ ਵਿੱਚ ਹੀ ਨੌਜਵਾਨਾਂ ਨੂੰ ਵਿਸ਼ਵ ਪੱਧਰ ਦੀਆਂ ਡਿਗਰੀਆਂ ਤੇ ਨੌਕਰੀਆਂ ਮਿਲਣ ਤਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾ ਸਕਦਾ ਹੈ। ਹੁਣ ਵੇਖਣਾ ਹੋਵੇਗਾ ਕਿ ਮਾਨ ਸਰਕਾਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਿੱਚ ਕਿੰਨੀ ਕੁ ਕਾਮਯਾਬ ਹੁੰਦੀ ਹੈ। ਬਿਊਰੋ ਰਿਪੋਰਟ। ਖਬਰ ਲੁਧਿਆਣਾ ਡਕੈਤੀ ਨਾਲ ਜੁੜੀ ਹੈ, ਜਿਸ ਵਿੱਚ ਪੁਲਿਸ ਨੇ ਵਾਰਦਾਤ ਤੋਂ ਅੰਜਾਮ ਦੇਣ ਵਾਲੀ ਮਾਸਟਰ ਮਾਈਂਡ ਮਨਦੀਪ ਕੌਰ ਉਰਫ ਡਾਕੂ ਹਸੀਨਾ ਨੂੰ ਉਸਦੇ ਪਤੀ ਜਸਵਿੰਦਰ ਸਿੰਘ ਸਣੇ ਗ੍ਰਿਫਤਾਰ ਕਰ ਲਿਆ। ਦੱਸਿਆ ਜਾ ਰਿਹਾ ਹੈ ਕਿ ਦੋਵੇਂ ਕੈਸ਼ ਲੈ ਕੇ ਨੇਪਾਲ ਭੱਜਣ ਦੀ ਫਿਰਾਕ ਦੇ ਵਿੱਚ ਸਨ। ਗ੍ਰਿਫਤਾਰੀ ਬਾਰੇ ਵੱਡੇ ਖੁਲਾਸੇ ਕਰਦਿਆਂ ਪੁਲਿਸ ਕਮਿਸ਼ਨਰ ਮਨਦੀਪ ਸਿੱਧੂ ਨੇ ਕੀ ਕੁਝ ਕਿਹਾ, ਸੁਣਦਿਆਂ ਇਸ ਰਿਪੋਰਟ ਦੇ ਵਿੱਚ। ਲੁਧਿਆਣਾ ਲੁੱਟ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਹੱਥ ਵੱਡੀ ਸਫਲਤਾ ਲੱਗੀ ਹੈ। ਪੁਲਿਸ ਨੇ ਇਸ ਚੋਰੀ ਦੀ ਮਾਸਟਰ ਮਾਈਂਡ ਮਨਦੀਪ ਕੌਰ ਉਰਫ ਡਾਕੂ ਹਸੀਨਾ ਨੂੰ ਗ੍ਰਿਫਤਾਰ ਕਰ ਲਿਆ। ਮਨਦੀਪ ਕੌਰ ਦੇ ਨਾਲ ਉਸਦਾ ਪਤੀ ਵੀ ਫਰਾਰ ਚੱਲ ਰਿਹਾ ਸੀ। ਦੋਵਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ। ਇਸ ਦੀ ਜਾਣਕਾਰੀ ਪੰਜਾਬ ਪੁਲਿਸ ਦੇ DGP ਗੌਰਵ ਯਾਦਵ ਦੇ ਵੱਲੋਂ ਟਵੀਟ ਰਾਹੀਂ ਦਿੱਤੀ ਗਈ ਹੈ। ਪਹਿਲਾਂ ਇਸ ਬਾਰੇ DGP ਗੌਰਵ ਯਾਦਵ ਦੇ ਵੱਲੋਂ ਟਵੀਟ ਕਰਕੇ ਜਾਣਕਾਰੀ ਦਿੱਤੀ ਗਈ ਸੀ। ਇਸ ਬਾਰੇ ਵੱਡੇ ਖੁਲਾਸੇ ਕਰਦਿਆਂ ਪੁਲਿਸ ਕਮਿਸ਼ਨਰ ਮਨਦੀਪ ਸਿੱਧੂ ਨੇ ਕੀ ਕੁਝ ਕਿਹਾ,
ਤੁਸੀਂ ਵੀ ਸੁਣੋ। ਪੰਦੀਪ ਮੋਨਾ ਤੇ ਜਸਵਿੰਦਰ ਸਿੰਘ ਉੱਤਰਾਖੰਡ ਸਭ ਤੋਂ ਪਹਿਲਾਂ ਵੀ ਕੀ ਕਰਨ ਗਏ ਸੀ। ਅਸਲ ਦੇ ਵਿੱਚ ਇਹਨਾਂ ਸਾਰੇ ਦੋਸ਼ੀਆਂ ਨੇ ਇੱਕ ਵਾਰਦਾਤ ਤੋਂ ਪਹਿਲਾਂ ਇਹ ਆਪਦੀ ਸੁੱਖ ਸੁੱਖੀ ਸੀ ਵੀ ਜੇ ਸਾਡੀ ਕਾਮਯਾਬ ਹੋ ਜਾਣੀ ਹੈ। ਕੁਛ ਨੇ ਕੇਦਾਰਨਾਥ, ਹਰਿਦੁਆਰ ਅਤੇ ਹੇਮਕੁੰਟ ਸਾਹਿਬ ਜਾਣ ਦਾ ਇਹਨਾਂ ਦਾ ਇਹ ਸੀ ਤੇ ਇਹ ਵਾਰਦਾਤ ਇਹਨਾਂ ਦੀ ਕਾਮਯਾਬੀ ਮਿਲਣ ਤੋਂ ਬਾਅਦ ਇਹ ਮਨਦੀਪ ਤੇ ਜਸਵਿੰਦਰ ਹੈ ਜਿਹੜੇ ਇਹਦੇ ਵਿੱਚ ਹੇਮਕੁੰਟ ਸਾਹਿਬ ਦੇ ਵਿੱਚ ਜਾ ਕੇ ਆਪਦੀ ਸੁੱਖ ਲਾਉਣ ਲਈ ਗਏ ਸੀ ਤੇ ਉਹਦੇ ਵਿੱਚ ਜਿਹੜੀ ਇਹ ਗੱਲ ਹੋਈ ਵੀ ਗਏ ਤਾਂ ਇਹ ਸੀ ਸ਼ੁਕਰਾਨੇ ਦੀ ਸੁੱਖ ਲਾਉਣ ਲਈ। ਜਦੋਂ ਉਹ ਪਹੁੰਚਣ ਤੋਂ ਪਹਿਲਾਂ ਇਹਨਾਂ ਨੂੰ ਮੈਸੇਜ ਮਿਲ ਗਿਆ ਕਿ ਤੁਹਾਡੇ ਕੋਈ ਸਾਥੀ ਗ੍ਰਿਫਤਾਰ ਹੋ ਗਏ, ਫਿਰ ਇਹਨਾਂ ਨੇ ਮੱਥਾ ਟੇਕਿਆ ਉੱਤੇ ਜਾ ਕੇ ਹੇਮਕੁੰਟ ਸਾਹਿਬ ਮੱਥਾ ਟੇਕਿਆ ਤੇ ਆਹ ਜਿਹੜੀ ਫੋਟੋ ਹੈ ਹੇਮਕੁੰਟ ਸਾਹਿਬ ਦੇ ਉੱਥੇ ਮੱਥਾ ਟੇਕਣ ਤੋਂ ਬਾਅਦ ਦੀ ਫੋਟੋ ਹੈ ਜਦੋਂ ਥੋੜੀ ਥੋੜੀ ਕਿਣਮਿਣ ਹੋ ਰਹੀ ਸੀ ਤੇ ਪਰ ਉਹਦੇ ਚ ਇਹਨਾਂ ਨੇ ਮੱਥਾ ਭੁੱਲ ਬਖਸ਼ਾਉਣ ਲਈ ਟੇਕਿਆ। ਫਿਰ ਵੀ ਜਿਹੜੀ ਸਾਥੋਂ ਭੁੱਲ ਹੋ ਗਈ ਸ਼ੁਕਰਾਨੇ ਦੀ ਬਜਾਏ ਜਿਹੜੀ ਇਹਨਾਂ ਵੱਲੋਂ ਭੁੱਲ ਹੋਈ ਸੀ ਉਸ ਭੁੱਲ ਦਾ ਇਹਨਾਂ ਨੇ ਮੱਥਾ ਟੇਕਿਆ ਤੇ ਪਲੱਸ ਜਿਹੜਾ 21 ਲੱਖ ਰੁਪਇਆ ਜਿਹੜਾ ਇਹਨਾਂ ਤੋਂ ਹਜੇ ਆ ਕੇ ਇਹਨਾਂ ਨੂੰ ਕੋਰਟ ਦੇ ਵਿੱਚ ਹਜੇ ਪੇਸ਼ ਕਰਨਾ। ਅਸੀਂ ਇਹਨਾਂ ਦਾ ਲੰਮਾ ਰਿਮਾਂਡ ਲੈ ਕੇ ਕਿਉਂਕਿ ਹਰ ਦੋਸ਼ੀ ਨੂੰ ਇਹ ਜਦੋਂ ਲੱਗਦਾ ਦੂਜਾ ਦੋਸ਼ੀ ਨਹੀਂ ਫੜਿਆ ਜਾਂਦਾ। ਜਿਵੇਂ ਇਹਨਾਂ ਨੇ ਜਾਣਾ ਤਾਂ ਇਹ ਸੀਗਾ ਸ਼ੁਕਰਾਨਾ ਕਰਨ ਜਿਹੜਾ ਤੇ ਮੰਗ ਕੇ ਆ ਗਏ ਮਾਫੀ ਉਹਦੇ ਵਿੱਚ ਜਦੋਂ ਕਿ ਦੂਜੇ ਸਾਥੀ ਦਾ ਪਤਾ ਲੱਗਿਆ ਜਦੋਂ ਇੱਕ ਦੂਜੇ ਦੇ ਸਾਥੀ ਫੜਿਆ ਦਾ ਇਹਨਾਂ ਦੀ ਕ੍ਰੋਸ ਕੁਐਸਚਨਿੰਗ ਦਾ ਜਦੋਂ ਆਪਸ ਚ ਡਿਟੇਲ ਪਤਾ ਲੱਗੂਗੀ ਫਿਰ ਅੱਗੇ ਪੜਤਾਲ ਕਰਾਂਗੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਲੁਧਿਆਣਾ ਪੁਲਿਸ ਨੂੰ ਜਾਣਕਾਰੀ ਮਿਲੀ ਸੀ ਕਿ ਲੁੱਟ ਦੀ ਮਾਸਟਰਮਾਈਂਡ ਆਪਣੇ ਸਾਥੀਆਂ ਦੇ ਨਾਲ ਦੱਖਣ ਭਾਰਤ ਵੱਲ ਫਰਾਰ ਹੋਈ ਹੈ। ਇਸ ਤੋਂ ਬਾਅਦ ਪੁਲਿਸ ਨੂੰ ਕੁਝ ਹੋਰ ਇਨਪੁਟ ਮਿਲੇ ਜਿਸ ਤੇ ਲੁਧਿਆਣਾ ਪੁਲਿਸ ਦੀ ਟੀਮ ਨੇ ਕੰਮ ਕੀਤਾ। ਪੁਲਿਸ ਨੂੰ ਤਾਜ਼ਾ ਜਾਣਕਾਰੀ ਹਾਸਲ ਹੋਈ ਸੀ ਕਿ ਮਾਸਟਰਮਾਈਂਡ ਮਨਦੀਪ ਕੌਰ ਉਰਫ ਮੋਨਾ ਤੇ ਉਸ ਦਾ ਪਤੀ ਜਸਵਿੰਦਰ ਸਿੰਘ ਨੇਪਾਲ ਭੱਜਣ ਦੀ ਫਿਰਾਕ ਦੇ ਵਿੱਚ ਸਨ, ਜਿਸ ਤੋਂ ਬਾਅਦ ਪੰਜਾਬ ਪੁਲਿਸ ਨੇ ਆਪਣੀਆਂ ਟੀਮਾਂ ਉੱਤਰਾਖੰਡ ਰਾਹੀਂ ਨੇਪਾਲ ਵੱਲ ਰਵਾਨਾ ਕਰ ਦਿੱਤੀਆਂ। ਇਸੇ ਦੌਰਾਨ ਪੁਲਿਸ ਨੂੰ ਇੱਕ ਲੀਡ ਮਿਲੀ ਸੀ ਕਿ ਮਾਸਟਰਮਾਈਂਡ ਮਨਦੀਪ ਕੌਰ ਉਰਫ ਮੋਨਾ ਤੇ ਉਸਦਾ ਪਤੀ ਜਸਵਿੰਦਰ ਸਿੰਘ ਉੱਤਰਾਖੰਡ ਦੇ ਵਿੱਚ ਲੁਕੇ ਹੋਏ ਨੇ। ਇਸ ਤੋਂ ਬਾਅਦ ਪੁਲਿਸ ਨੇ ਸਿਵਲ ਡਰੈਸ ਦੇ ਵਿੱਚ ਇੱਕ ਕਾਰਵਾਈ ਕਰਦਿਆਂ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ। ਲੁਧਿਆਣਾ ਤੋਂ ਰਜਿੰਦਰ ਅਰੋੜਾ ਦੀ ਰਿਪੋਰਟ। ਬੀਤੇ ਦਿਨ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਜਗ੍ਹਾ ਗਿਆਨੀ ਰਘਬੀਰ ਸਿੰਘ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨਿਯੁਕਤ ਕੀਤਾ ਗਿਆ, ਜਿਸ ਤੇ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਕੇਵਲ ਸਿੰਘ ਨੇ ਵੱਡੇ ਸਵਾਲ ਖੜੇ ਕੀਤੇ ਨੇ ਅਤੇ ਸ਼੍ਰੋਮਣੀ ਕਮੇਟੀ ਨੂੰ ਵੀ ਨਿਸ਼ਾਨੇ ਤੇ ਲਿਆ। ਤਖ਼ਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਤੇ ਪੰਥਕ ਸਾਂਝ ਸੰਗਠਨ ਦੇ ਮੁਖੀ ਗਿਆਨੀ ਕੇਵਲ ਸਿੰਘ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਨਵੇਂ ਜਥੇਦਾਰ ਰਘਬੀਰ ਸਿੰਘ ਦੀ ਨਿਯੁਕਤੀ ਤੇ ਸਵਾਲ ਖੜੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਜਥੇਦਾਰਾਂ ਦੀ ਨਿਯੁਕਤੀ ਦੇ ਲਈ ਸੁਤੰਤਰ ਪ੍ਰਕਿਰਿਆ ਹੋਣੀ ਚਾਹੀਦੀ ਹੈ। ਸਮੂਹ ਧਾਰਮਿਕ ਜਥੇਬੰਦੀਆਂ ਤੇ ਸਮੂਹ ਸਿੱਖ ਕੌਮ ਨੂੰ 5 ਤਾਕਤਾਂ ਦੇ ਜਥੇਦਾਰਾਂ ਦੀ ਨਿਯੁਕਤੀ ਦਾ ਅਧਿਕਾਰ ਹੈ, ਨਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਉਹਨਾਂ ਨੇ ਕਿਹਾ ਕਿ ਇਹ ਸਿਰਫ ਸਿਆਸੀ ਰੋਟੀਆਂ ਸੇਕਣ ਦੇ ਲਈ ਕੀਤਾ ਜਾ ਰਿਹਾ ਹੈ। ਬੀਤੇ ਦਿਨੀਂ ਜਥੇਦਾਰ ਦੀ ਨਿਯੁਕਤੀ ਦਾ ਫੈਸਲਾ ਪੂਰੀ ਸਿੱਖ ਕੌਮ ਦੀਆਂ ਭਾਵਨਾਵਾਂ ਦੇ ਖਿਲਾਫ ਹੈ। ਇਹ ਅਕਾਲ ਤਖ਼ਤ ਨੂੰ ਮੰਨਦੇ ਹੀ ਨਹੀਂ ਆ। ਜੇ ਸ਼੍ਰੋਮਣੀ ਕਮੇਟੀ ਮੰਨਦੀ ਹੁੰਦੀ ਤਾਂ 2000 ਦਾ ਜਾਰੀ ਕੀਤਾ ਹੋਇਆ ਆਦੇਸ਼ ਜਿਹੜਾ ਸੀ ਉਹ 'ਤੇ ਅਮਲ ਕਰ ਲਿਆ ਜਾਂਦਾ। ਇਹ ਜਥੇਦਾਰ ਦਾ ਨਾਮ ਲੈਂਦੇ ਨੇ ਪਰ ਜਥੇਦਾਰ ਨੂੰ ਆਪਣੀ ਲਈ ਵਰਤਣ ਦੇ ਲਈ ਆਪਣੀ ਮਰਜ਼ੀ ਦੇ ਜਥੇਦਾਰ ਲੱਭਣ ਦੀ ਕੋਸ਼ਿਸ਼ ਕਰਦੇ ਨੇ ਜਿਹੜੇ ਕੌਮ ਨੂੰ ਪ੍ਰਵਾਨ ਨਹੀਂ ਹਨ। ਕੱਲ੍ਹ ਦਾ ਜਿਹੜਾ ਇਹਨਾਂ ਨੇ ਕਦਮ ਚੁੱਕੇ ਅਸੀਂ ਸਾਡੀ ਇਸ ਕਦਮ ਨਾਲ ਬਿਲਕੁਲ ਕੋਈ ਸਹਿਮਤੀ ਨਹੀਂ ਹੈ ਕਿ ਜੇ ਪੱਕਾ ਹੀ ਇਹ ਕੱਲ੍ਹ ਪ੍ਰਧਾਨ ਜੀ ਬੋਲ ਰਹੇ ਸਨ ਕਿ ਕੌਮ ਵਿੱਚੋਂ ਆਵਾਜ਼ ਆ ਰਹੀ ਸੀ ਕਿ ਤਖ਼ਤ ਦਾ ਜਥੇਦਾਰ ਕਾਰਜਕਾਰੀ ਨਹੀਂ ਚਾਹੀਦਾ, ਉੱਥੇ ਪੱਕਾ ਜਿਹੜਾ ਹੈ ਜਥੇਦਾਰ ਚਾਹੀਦਾ ਹੈ। ਅਸੀਂ ਕੌਮ ਦੀ ਮੰਗ ਨੂੰ ਪੂਰੀਆਂ ਕੀਤਾ ਕਿ ਹਰਪ੍ਰੀਤ ਸਿੰਘ ਨੂੰ ਪੱਕਾ ਨਹੀਂ ਸੀ ਕੀਤਾ ਜਾ ਸਕਦਾ, ਉਹਨੂੰ ਪੱਕਾ ਕਿਉਂ ਨਹੀਂ ਕੀਤਾ? ਦਮਦਮਾ ਸਾਹਿਬ ਦਾ ਨਵਾਂ ਜਥੇਦਾਰ ਲੱਭ ਲਿਆ ਜਾਂਦਾ, ਉਹਨਾਂ ਨੂੰ ਪੱਕਾ ਨਾ ਕਰਨਾ, ਉਹਨਾਂ ਨੂੰ ਬਿਲਕੁਲ ਇਹ ਕਹਿ ਕੇ ਕਿ ਸਵੈਸ਼ਾ ਨਾਲ ਘਰ ਚਲੇ ਗਏ ਨੇ, ਸਵੈਸ਼ਾ ਉਹ ਤਾਂ ਵਿਦੇਸ਼ ਬੈਠੇ ਹੋਏ ਨੇ, ਰਾਤੋਂ ਰਾਤ ਕਿੱਥੇ ਆ ਗਈ ਹੈ, ਨਾ ਉਹਨਾਂ ਕੋਈ ਪੁੱਛ ਸਕੇ ਨਾ ਕੋਈ ਜਾਣ ਸਕੇ। ਇਹ ਸਾਰਾ ਖੇਡ ਕੀ ਖੇਡਿਆ ਜਾ ਰਿਹਾ ਕੇਵਲ ਅਤੇ ਕੇਵਲ ਆਪਣੀ ਸਿਆਸੀ ਰੋਟੀਆਂ ਸੇਕਣ ਵਾਸਤੇ। ਬਾਦਲ ਧੜੇ ਦਾ ਕਬਜ਼ਾ ਹੈ ਉੱਥੇ, ਉਹਦੀ ਇੱਛਾ ਪੂਰਤੀ ਵਾਸਤੇ ਨਵਾਂ ਬੰਦਾ ਲੱਭ ਕੇ ਲੈ ਕੇ ਆਉਂਦਾ। ਸਾਡੀ ਬੰਦੇ ਨਾਲ ਨਫ਼ਰਤ ਨਹੀਂ ਹੈ, ਉਹ ਕੀ ਕਰੇਗਾ? ਇਹਦੇ ਸਾਨੂੰ ਸਵਾਲ ਓਡੇ ਵੱਡੇ ਪਹਿਲੇ ਜਿਹੜੇ ਸਾਡੇ ਅੱਜ ਵੀ ਨੇ। ਇਸ ਕਰਕੇ ਜੋ ਕੱਲ੍ਹ ਕੀਤਾ ਗਿਆ ਹੈ ਇਹ ਕੌਮ ਦੀਆਂ ਪੂਰੀਆਂ ਭਾਵਨਾਵਾਂ ਨਾਲ ਖਿਲਵਾੜ ਹੈ। ਕਿਸੇ ਸਿੱਖ ਜਥੇਬੰਦੀ ਨੂੰ ਨਹੀਂ ਪੁੱਛਿਆ ਗਿਆ, ਦਿੱਲੀ ਕਮੇਟੀ ਨੂੰ ਨਹੀਂ ਪੁੱਛਿਆ ਗਿਆ, ਜੇ ਐਂਡ ਕੇ ਦੀ ਕਮੇਟੀ ਨੂੰ ਨਹੀਂ ਪੁੱਛਿਆ ਗਿਆ,
पटना साहब हजूर साहब दी कमेटियां नूं भी नहीं पुछया गया। पंजाब विच सैकड़े जथेबंदियां ने पंथ दियां, उन्हां नूं भी नहीं पुछया गया ये किहड़े पंथ की नुमाइंदगी करते हैं। असीं इस गल दे बिल्कुल स्पष्ट हाँ कि वर्तमान समय खालसा पंथ दी नुमाइंदा जमात श्रोमणी गुरद्वारा प्रबंधक कमेटी नहीं है, क्योंकि खेरू खेरू हो चुकी है, इहदा निजाम बिखर चुकिया होया है। दस दिए कि पिछले कुछ दिनों तो श्री अकाल तख्त साहिब के जथेदार ज्ञानी हरप्रीत सिंह नूं अहुदे तो हटाउण दी चर्चा चल रही सी। आम आदमी पार्टी के राजसभा मैंबर राघव चड्ढा ते अदाकारा परनीति चोपड़ा की मंगणी मौके जथेदार ज्ञानी हरप्रीत सिंह दे जाण तो बाद उन्हां नूं अहुदे तो हटाउण दी चर्चा शुरू हो गई सी। कुछ अकाली आगुआं दे वलों भी इस बारे सवाल चुके गए सन। ज्ञानी हरप्रीत सिंह तख्त श्री दमदमा साहिब दे जथेदार ने, हालांकि अजे भी सवाल बरकरार ने कि ज्ञानी हरप्रीत सिंह ने यह अहुदा आप छड्या जां फिर इस पिछे कोई सियासी सरगर्मियां ने। ब्यूरो रिपोर्ट। दसूहा दे पिंड अगवाल विखे उस समय माहौल तनावपूर्ण हो गया जदों इलाका निवासियों ने इकट्ठे होकर सरकार ते नहर विभाग खिलाफ जम के रोष प्रदर्शन किया। मामला दरअसल सुरक्षा दे पुख्ता प्रबंध ना होण दा दस्या जा रहा है, जिस कारण कई वड्डे हादसे भी वापर चुके ने। जिथे नहरां दे विच डुब्बण कारण हो रही मौतां दी गिणती रुकण दा नाम नहीं लै रही, उत्थे ही हुण आम लोकां विच आए दिन वापर रहे अजिहे हादसियां दे कारण रोस पाया जा रहा है। तस्वीरां दसूहा दे पिंड ढगवाल दियां ने, जिथे इलाका निवासियां ने सरकार ते नहरी विभाग दे खिलाफ इकट्ठे हो के जम के रोस प्रदर्शन किया। पंजाब सरकार ते नहरी विभाग दे खिलाफ नारेबाजी की। लोगों का कहना है कि प्रशासन दे वलों इत्थे कोई भी पुख्ता प्रबंध नहीं किए गए, लोगों की सेफ्टी वाल कोई भी ध्यान नहीं दिता गया। पिंड दे विच नहर च डुब्बण कारण कई लोगों की मौत हो चुकी है, पर फिर भी प्रशासन के कन्न ते कोई भी जू सख की नज़र नहीं आ रही। नहर बन के इन्हों ने उद्घाटन कर दिता, पर नहर के किनारे एक सेफ्टी वाल सी जो 2.5 फुट उच्ची सी, इन्हों ने वो सेफ्टी वाल नहर महकमे ने तोड़ दी है, जिसके करके नित आए दिन कोई ना कोई हादसा होंदा। हादसा तो होंदा, पर उस हादसे के विच बड़िया कीमती जाना जड़िया ने वो जा चुकिया ने। पिछले दिनों के विच 3 मौत इत्थे हुई ने, इस करके असी सरकार के खिलाफ ये प्रदर्शन किया है ताकि ये सेफ्टी वाल जी बनाई जाए। जिहड़ी भाजी ये सरकार है ये जदों पंजाब दे अंदर इस्टैबलिश हुई है बदलाव के नाम से, ये कहिंदे सी भी असी जो पिछलियां सरकारां दे छड्डे हुए काम ने जां उन्हां ने नहीं कीते असी वो करांगे, पर जदों दी सरकार बनी है ये लोकां दे जिहड़े मसले ने उन्हां नूं पिछे छड के सिर्फ तो सिर्फ प्रोग्रामां दीआं शोभा बढ़ाउण जोगे रह गए ने। तो इस करके असी इन्हां तों ये मंग करदे हां भी ये जिहड़ा गोयल वाला पुल है जां नहर दे किनारे सेफ्टी वाल है जिहड़ियां लोकां दीआं मौतां हो रहियां, घट तो घट लोकां दी जान तां बचे, जींदे तां रहण लोग, इस करके ही प्रोटेस्ट कीता। अज तो पहली गल करदा जी, जदों 1992 च इस नहर का निर्माण कराया, साडे मानयोग स्वर्गीय मंत्री रमेश चंद्र डोगरा जी ने इहदा नहर का निर्माण करवाया सीगा। उन्हां ने नहर के नाल लोकां दे इलाके दे लोकां नूं सुविधा देण दे लई नहर के नाल उन्हां ने जिहड़ा रोड बनवाया, ये पंजाब सरकार नूं उन्हां दे प्रपोजल सीगा, ते उन्हां ने इहदे ते सेफ्टी वाल भी लगवाया। फिर ते जदों पिछले साल ये नहर बनी, अजा पूरा कंप्लीट नहीं नहर का काम होया, तो ब्रह्म इतों का जोड़ा दसूए का विधायक है ओनी हुशियारपुर के मंत्री ब्रह्म शंकर जिंपा जी ने लिया के अधूरे काम बेच ही जोड़ा नहर का उद्घाटन करवाता जी। तो उस दिन तो समाज सेवक ने और बख पार्टियां ने लीडर ने नहर का मुद्दा उठाया, तो सरकार के कन्ना च जूनी खड़की जी, तो हर रोज़ जंगली जानवर आवारा पशु ते लोकां दीआं जिहड़ियां मौतां हुंदियां ये बड़ी दुखनायक जिहड़ी गल है जी। अगली रणनीति है जी, पूरे इलाके नूं असीं इकट्ठा करके ते मेन रोड ते हाजीपुर वाले मेन रोड नूं ब्लॉक कीता जाऊ, ब्लॉक करके उत्थे धरना लाया जाऊगा जी। जानकारी मुताबक कंडी नहर ते दीवार ना होण कारण आए दिन हादसे वापर रहे ने, पर प्रशासन ने चुप धारी हुई है। कंडी दे लोकां ने सरकार नूं चेतावनी दित्ती है कि जेकर इस समस्या दा जल्द ही कोई हल ना कीता गया तां आउण वाले समें दे विच वड्डा प्रदर्शन किया जाएगा। हुशियारपुर तो अमरीक कुमार की रिपोर्ट। तरन तारण तो एक मंदभागी खबर सामने आई है, जिथे तो रोजी रोटी लई कैनेडा गए नौजवान की दिल का दौरा पैण कारण मौत हो गई, परिवार ते पिंड विच सोग की लहर है।
छोटी उम्र विच पिता दी मौत तो बाद अपने घर दे हालात नू सुधारन दे लई कैनेडा गए नौजवान दी हार्ट अटैक दे नाल मौत हो गई, जिस तो बाद जिथे पूरे परिवार दे विच सोक दी लहर है उथे पूरे पिंड दे विच भी सोक पसरिया होया। जानकारी दिंदे हुए पिंड टोटियां दे सरपंच रणजीत सिंह राणा ने दस्या कि पिंड टोटियां दे जामपल नवजोत सिंह पुत्र निर्बैल सिंह दा करीब 8 महीने पहला रमनदीप कौर दे नाल ब्याह होया सी, जिस तों बाद करीब 6-7 महीने पहला ही कैनेडा दे ब्रैम्पटन शहर दे विच अपनी पत्नी समेत रवाना हो गया सी। रणजीत सिंह ने दस्या कि बचपन विच ही नवजोत सिंह दे पिता दा देहांत हो गया सी, जिस तों बाद घर दे हालात ठीक ना होण कारण नवजोत सिंह ने विदेश जाण दा फैसला किया सी। मैं ही तो कहा रिश्ते तो दिखवा को गए हुए ही अरे गए रणजीत सिंह गए गुरशरण ये सानू जाके उन्हें खबर दी। आखिरी बारी कदों गल हुई थी ताड़ी? आखिरी यार मेरी 2 दिन पहला हुई। ठीक ठाक सी उदों कहिंदे? हाँ बिल्कुल ठीक है, कल सुबह मेरी मूँह ना हुई गल उन्हें कुछ नहीं दसा उदों भी ठीक सीगा। ਕੀ ਮੰਗ ਕਰਦੇ ਜੋ ਸਰਕਾਰ ਪਾਸੋਂ? ਮੈਂ ਸਰਕਾਰ ਪਾਸੋਂ ਮੰਗ ਕਰਦੀ ਮੇਰਾ ਮੁੰਡਾ ਹੋਣਾ ਚਾਹੀਦਾ, ਮੇਰਾ ਪੁੱਤ ਮੈਨੂੰ ਮਿਲਣਾ ਚਾਹੀਦਾ ਜੇਤੀ, ਮੇਰਾ ਪੁੱਤ ਜੇਤੀ ਮਿਲਣਾ ਚਾਹੀਦਾ, ਮੇਰਾ ਨਾਮ ਆਉਣਾ ਚਾਹੀਦਾ। ਭਾਜੀ ਆਪਣੇ ਕੋਲ 11 ਵਜੇ ਦਾ ਸਮਾਂ ਸੀ ਸਵੇਰ ਦਾ ਕੱਲ ਦਾ, ਅਤੇ ਮੈਂ ਸ਼ੋਪ 'ਤੇ ਬੈਠਾ ਅਤੇ ਉੱਧਰੋਂ ਹੀ ਫੋਨ ਆਇਆ ਉਹਦੀ ਵਾਈਫ ਦਾ, ਕਹਿੰਦੇ ਭਾਜੀ ਆਹ ਗੱਲ ਹੋ ਗਈ ਤੁਸੀਂ ਹੋਸਪਿਟਲ ਲੈ ਕੇ ਚੱਲੇ ਹਾਂ। ਅਤੇ ਭਾਅ ਜੀ ਜਾਂਦਿਆਂ ਨੂੰ ਹੋਸਪਿਟਲ ਵਾਲਿਆਂ ਨੇ ਉਹਨਾਂ ਨੇ ਐਡਮਿਟ ਨਹੀਂ ਕੀਤਾ, ਉਹ ਜਾਂਦਿਆਂ ਹੀ ਡੈਥ ਹੋ ਗਈ ਆ। ਮਤਲਬ ਉੱਧਰ ਰਾਤ ਹੀ ਕੰਮ ਤੋਂ 2 ਵਜੇ ਇਕੱਠੇ ਆਏ ਸੀ ਅਤੇ ਵਾਈਫ ਕਹਿੰਦੀ ਕਿ ਖਾਣਾ ਬਣਾ ਲਈਏ, ਅਤੇ ਉਹ ਕਹਿੰਦਾ ਚੱਲ ਮੈਂ ਪਹਿਲਾਂ ਨਹਾਉਣਾ ਤੂੰ ਤਿਆਰੀ ਕਰ ਫਿਰ ਖਾਣਾ ਇਕੱਠਾ ਬਣਾ ਲੈਂਦੇ ਹਾਂ। ਅਤੇ ਭਾਅ ਜੀ ਕੱਪੜੇ ਲਾਹ ਰਿਹਾ ਸੀ ਹਲੇ, ਅਜੇ ਵਾਸ਼ਰੂਮ ਦਾ ਬੂਹਾ ਵੀ ਖੁੱਲ੍ਹਾ ਸੀ, ਕੱਪੜੇ ਲਾਹ ਕੇ ਵਾਸ਼ਰੂਮ ਟੰਗਣ ਡਿਆ ਉੱਥੇ ਥੱਲੇ ਡਿੱਗ ਪਿਆ। ਕਿੰਨਾ ਚਿਰ ਪਹਿਲਾਂ ਕੈਨੇਡਾ ਗਿਆ? ਭਾਅ ਜੀ ਇਹਨੂੰ ਤਾਂ 8 ਮਹੀਨੇ ਹੋ ਗਏ ਸੀ ਗਏ ਨੂੰ, ਵਾਈਫ ਨੂੰ ਤਾਂ 3-4 ਸਾਲ ਹੋ ਗਏ ਸੀ ਕੈਨੇਡਾ ਦੇ ਵਿੱਚ, 2 ਵਾਰੀ ਵਾਪਸ ਵੀ ਆ ਗਏ ਸੀ। ਨਹੀਂ ਬੱਚਾ ਨਹੀਂ ਸੀ ਹਲੇ ਹੈਗਾ। ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੋ? ਪ੍ਰਸ਼ਾਸਨ ਕੋਲ ਭਾਅ ਜੀ ਇਹੋ ਮੰਗ ਆ ਕਿ ਅਸੀਂ ਬੋਡੀ ਇੱਥੇ ਪੰਜਾਬ ਲਿਆਉਣਾ ਚਾਹੁੰਦੇ ਹਾਂ। ਅਸੀਂ ਇਹੋ ਪ੍ਰਸ਼ਾਸਨ ਨੂੰ ਕਹਿੰਦੇ ਕਿ ਸਾਡੀ ਜਿਹੜੀ ਜਿੰਨੀ ਵੱਧ ਤੋਂ ਵੱਧ ਹੈਲਪ ਹੁੰਦੀ ਬੋਡੀ ਲਿਆਉਣ 'ਚ, ਛੇਤੀ ਤੋਂ ਛੇਤੀ ਜਿਹੜੀ ਬੋਡੀ ਨੂੰ ਆਪਾਂ ਇੱਥੇ ਪਿੰਡ ਪਹੁੰਚਾਇਆ ਜਾਵੇ। ਜਾਣਕਾਰੀ ਮੁਤਾਬਕ ਸ਼ੁੱਕਰਵਾਰ ਦੁਪਹਿਰ ਨਵਜੋਤ ਸਿੰਘ ਦਾ ਵਾਸ਼ਰੂਮ ਦੇ ਵਿੱਚ ਨਹਾਉਂਦੇ ਸਮੇਂ ਦਿਲ ਦਾ ਦੌਰਾ ਪੈਣ ਕਾਰਨ ਦੇਹਾਂਤ ਹੋਇਆ। ਇਸ ਸੰਬੰਧੀ ਸੂਚਨਾ ਨਵਜੋਤ ਸਿੰਘ ਦੀ ਪਤਨੀ ਰਮਨਦੀਪ ਕੌਰ ਨੇ ਘਰ ਦੇ ਵਿੱਚ ਫੋਨ ਰਾਹੀਂ ਮਾਤਾ ਜਸਵੀਰ ਕੌਰ ਨੂੰ ਦਿੱਤੀ ਤਾਂ ਉਹ ਬੇਹੋਸ਼ ਹੋ ਗਈ, ਉਸ ਨੂੰ ਦੰਦਲਾਂ ਪੈਣ ਲੱਗ ਪਈਆਂ। ਨਵਜੋਤ ਸਿੰਘ ਆਪਣੇ ਪਿੱਛੇ ਮਾਤਾ ਜਸਵੀਰ ਕੌਰ ਪਿੰਡ ਬਾਣੀਆਂ ਵਿਖੇ ਵਿਆਹੀ ਭੈਣ ਕਮਲਜੀਤ ਕੌਰ ਨੂੰ ਛੱਡ ਗਿਆ। ਇਸ ਮੌਕੇ ਕੁਲਵਿੰਦਰ ਸਿੰਘ, ਕੁਲਦੀਪ ਸਿੰਘ, ਇੰਦਰਬੀਰ ਸਿੰਘ ਮੈਂਬਰ ਤੋਂ ਇਲਾਵਾ ਪਿੰਡ ਦੇ ਹੋਰ ਮੋਹਤਵਾਰਾਂ ਦੇ ਵੱਲੋਂ ਦੁੱਖ ਸਾਂਝਾ ਕੀਤਾ ਗਿਆ। ਮ੍ਰਿਤਕ ਨੌਜਵਾਨ ਨਵਜੋਤ ਸਿੰਘ ਦੀ ਮਾਂ ਅਤੇ ਭੈਣ ਦੇ ਵੱਲੋਂ ਮ੍ਰਿਤਕ ਦੇਹ ਨੂੰ ਭਾਰਤ ਵਿੱਚ ਜਲਦ ਵਾਪਸ ਲਿਆਉਣ ਸੰਬੰਧੀ ਸਰਕਾਰ ਤੋਂ ਮੰਗ ਵੀ ਕੀਤੀ ਗਈ ਹੈ। ਤਰਨ ਤਾਰਨ ਤੋਂ ਅਮਿਤ ਮਰਵਾਹ ਦੀ ਰਿਪੋਰਟ। ਪੰਜਾਬ ਨਿਊਜ਼ ਦੇ ਵਿੱਚ ਫਿਲਹਾਲ ਦੇ ਲਈ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।